ਓਏ ਹਾਂ ਕੀ ਵੇਖੀ ਜਾਂਦੀ ਆ ਬਈ, ਧਾਰ ਕੀ ਕੱਢਣੀ ਹੁੰਦੀ ਆ, ਪਹਿਲਾਂ ਹੀ ਅੱਖਾਂ 'ਚ ਅੱਖਾਂ ਪਾ ਲੈਂਦੀ ਆ ਤੂੰ ਮੇਰੇ ਨਾਲ, ਖਾਣ ਵੇਲੇ ਤੂੰ ਸਬਰ ਹੀ ਨਹੀਂ ਕਰਦੀ ਹੈਗੀ, ਆਹ ਰਿਸ਼ਤੇਦਾਰਾਂ ਤੋਂ ਵੀ ਜ਼ਿਆਦਾ ਗੁੱਸਾ ਚੜ੍ਹਦਾ ਤੇਰੇ 'ਤੇ, ਇੰਨੀ ਲੱਗਦੀ ਆ ਤੂੰ ਮੇਰੇ ਨਾਲ। ਉਹ ਮੁੰਡਿਆ ਓਏ, ਉਹ ਇਹਨਾਂ ਨੂੰ ਪਾਣੀ ਡਾਹ ਦਿਆ ਕਰ ਟਾਈਮ ਨਾ, ਬੇਸ਼ਾ ਲੋਢਾ ਵੇਲਾ ਹੋ ਗਿਆ, ਹਜੇ ਤੱਕ ਤੂੰ ਇਹਨਾਂ ਨੂੰ ਪਾਣੀ ਨਹੀਂ ਡਾਇਆ ਹੈਗਾ। ਉਹ ਵੀ ਪਸ਼ੂਆਂ ਨੂੰ ਚੋਣਾ ਹੁੰਦਾ ਨਾ, ਜਦੋਂ ਉਸ ਤੋਂ ਪਹਿਲਾਂ ਇਹਨਾਂ ਨੂੰ ਪਾਣੀ ਵਿਖਾ ਲਿਆ ਕਰੋ ਤੇਰਾ। ਆਹ ਵੇਖ ਤਾਂ ਸਹੀ, ਆਖਿਆ ਸੀ ਇੱਥੇ ਸਾਰੇ ਉਹ ਮੰਮਣੀ ਧੂੜ ਦਿਆ ਕਰੋ, ਥੋੜ੍ਹੀ ਥੋੜ੍ਹੀ ਮੰਮਣੀ ਧੂੜੀ ਹੋਵੇ ਤਾਂ ਜਾਨਵਰ ਪੱਠੇ ਨੂੰ ਮੂੰਹ ਜਲਦੀ ਪਾ ਲੈਂਦਾ, ਸਮਝ ਨਹੀਂ ਆਉਂਦੀ ਤੁਹਾਨੂੰ। ਉਹ ਹਰ ਕੰਮ ਮੈਂ ਹੀ ਸਮਝਾਉਣਾ ਅਤੇ ਮੈਂ ਕਰ ਵੀ ਆਪ ਹੀ ਲਿਆ ਕਰੂੰਗਾ। ਹੈਂ, ਆਪ ਨਹਾਉਂਦੇ ਆ, ਬੋਧੇ ਬਹੁੰਦੇ ਆ, ਵੇਖ ਕਿੰਨਾ ਕਿੰਨਾ ਗੋਹਾ ਚਿਮੜਿਆ ਮਹੀਆਂ ਨੂੰ। ਹੈਂ, ਆਹ ਗਾਂ ਨੂੰ ਆਖਿਆ ਸੀ ਉੱਧਰ ਬੰਨ ਦੇ ਦੀਆਂ ਧਾਰਾਂ ਕੱਢਣੀਆਂ ਵਾ, ਇੱਥੇ ਬੰਨੀ ਆ, ਦੂਜੀ ਕੋਲੋਂ ਭਾਵੇਂ ਢੁੱਡ ਮਾਰ ਦੇਵੇ ਮੈਨੂੰ, ਉਹ ਕਿਹੜਾ ਝੱਟ ਕਰ ਦਿੰਦੇ ਆ। ਉਹ ਤੁਸੀਂ ਬਈ ਚੋੜੀ ਕੀ ਕਰ ਰਹੇ ਹੋ, ਖਾ ਲਓ ਖਾ ਲਓ ਖਾ ਲਓ ਜਲਦੀ, ਵਾਹ ਵਾਹ। ਉਹ ਤੁਸੀਂ ਖਿਲਾਰਿਆ ਘੱਟ ਕਰੋ ਅਤੇ ਖਾਇਆ ਬਹੁਤਾ ਕਰੋ, ਆਪਦੇ ਜੇ ਜੇ ਡੇਢ ਮਹੀਨਾ ਹੋ ਗਿਆ, ਇੰਨਾ ਪਾਉਂਦਾ ਤੁਹਾਨੂੰ ਮੈਂ ਪੱਠਾ, ਹਾਂ ਬੱਖੀਆਂ ਤੁਹਾਡੀਆਂ ਬੇਰ ਅੰਦਰ ਹੀ ਆ, ਲੱਗਦਾ ਤੁਹਾਡੇ 'ਚ ਆਪ ਰਹਾਉਣੀ ਪੈਣੀ ਮੈਨੂੰ। ਉਹ ਉਹਨਾਂ ਨਾਲੋਂ ਜ਼ਿਆਦਾ ਖਾਂਦੇ ਤੁਸੀਂ, ਉਹਨਾਂ ਦੇ ਕੱਦ ਵੇਖ ਲਓ ਅਤੇ ਆਪਣੇ ਵੇਖ ਲਓ ਤੁਸੀਂ। ਉਹ ਖਾ ਪੀ ਲਿਆ ਕਰੋ, ਖਿਲਾਰਿਆ ਘੱਟ ਕਰੋ ਓਏ, ਆ ਵੇਖ ਤਾਂ ਸਹੀ। ਓਏ ਇਹਨਾਂ ਨੂੰ ਕਈ ਵਾਰੀ ਆਖਿਆ ਵਾ ਟੋਕੇ ਨੂੰ ਭੋਰਾ ਤੇਜ਼ ਕਰ ਲਓ, ਉਹ ਏਡੇ ਏਡੇ ਡੰਡੇ ਵਿੱਚ ਪੱਠਿਆਂ ਦੇ, ਉਹ ਨਹੀਂ ਖਾਂਦੇ ਜਾਨਵਰ, ਆਪ ਹੀ ਕੁਤਰ ਲਿਆ ਕਰੂੰ ਮੈਂ, ਫਿਰ ਧਾਰਾਂ ਵੀ ਮੈਂ ਆਪ ਕੱਢ ਲਿਆ ਕਰੂੰਗਾ। ਆ ਮੈਨੂੰ ਤਾਂ ਲੱਗਦਾ, ਹਾਂ ਤੈਨੂੰ ਕੀ ਆ, ਤੂੰ ਹੋਕੇ ਮਾਰੀ ਜਾਂਦੀ ਆ, ਇਕੱਲੀ ਬੰਨੀ ਆ, ਤੇਰਾ ਚਾਹੋਂ ਮਹੀਆਂ 'ਚ ਵੀ ਦਿਲ ਨਹੀਂ ਲੱਗਣ ਦਿਆ। ਆਖਿਆ ਸੀ ਇੰਨਾ ਕੁ ਗਾਡਰ ਵਧਾ ਦਿਉ, ਆ ਰੋਜ਼ ਪੱਠੇ ਪਾਉਂਦਾ ਮੇਰੀ ਪੁੜਬੜੀ 'ਚ ਵੱਜਦਾ ਆ ਕੇ। ਓਏ ਆ ਗੋਹਾ ਵੀ ਸਾਂਭ ਸੂੰਭ ਲਵੋ, ਮੱਝਾਂ ਚੋਣ ਤੋਂ ਪਹਿਲਾਂ ਗੋਹਾ ਸਾਂਭ ਲਿਆ ਕਰੋ, ਆ ਮਹੀਆਂ ਸਾਰੀਆਂ ਅੰਦਰ ਬੰਨਣੀਆਂ ਵਾ ਅਤੇ ਗਾਵਾਂ ਸਾਰੀਆਂ ਬਾਹਰ ਕਰ ਦਿਓ, ਕਰ ਦਿਓ ਬਾਤ। ਉਹ ਕਿਹੜਾ ਬਈ, ਉਹ ਭਾਈ ਅਨਵਰ, ਓਏ ਆਪ ਹੀ ਫਲਕਿਆ, ਕੀ ਹਾਲ ਆ? ਉਹ ਠੀਕ ਆ, ਤੂੰ ਸੁਣਾ ਬਈ। ਸੁਣਾ ਭਾ ਅਨਵਰ, ਠੀਕ ਆ ਠੀਕ ਆ, ਕਿੱਦਾਂ ਆਉਣਾ ਹੋਇਆ? ਖਾਲਾ ਖਾਲਾ ਖਾਲਾ, ਤੇਰੀ ਇਹਦੇ ਨਾਲ ਬਣਦੀ ਨਹੀਂ, ਤੈਨੂੰ ਜਿਹਦੇ ਨਾਲ ਬੰਨਦੇ ਹਾਂ ਤੇਰੀ ਉਹਦੇ ਨਾਲ ਬਣਦੀ ਨਹੀਂ। ਕਿਹਨੂੰ ਬੰਨ ਦਿਓ ਇਹਦੇ ਨਾਲ? ਕੀ ਹਾਲ ਆ ਭਾਈ? ਠੀਕ ਆ, ਕਿੱਦਾਂ? ਸ਼ੁਕਰ ਆ ਲਾਲਾ, ਭਾ ਅਨਵਰ ਕੰਮ ਸੀ ਯਾਰ ਤੇਰੇ ਨਾਲ। ਉਹ ਕੰਮ ਕਰ, ਕੀ ਕੰਮ ਪੈ ਗਿਆ ਤੈਨੂੰ? ਹੈਲੋ ਹੈਲੋ, ਆ ਫੜੋ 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 ਫੜੋ, ਤੈਨੂੰ ਪਤਾ ਯਾਰ ਅੱਬਾ ਫੌਤ ਹੋ ਗਿਆ। ਹਾਏ, ਚੰਗਾ ਹੁੰਦਾ ਸੀ ਭਾ ਮਨੀਰ, ਕਿਆ ਬਾਤ ਆ ਉਹਦੀ, ਦਿਲ ਲੱਗਾ ਰਹਿਣਾ ਮੇਰੇ ਕੋਲ, ਆ ਜਾਂਦਾ ਸੀ ਤੇ ਬੈਠੇ ਹੁੱਕਾ ਹੁੱਕਾ ਪੀਂਦਾ ਰਹਿਣਾ ਆ ਕੇ। ਆ ਵੱਛਾ ਤੇ ਉਹਦੇ ਹੱਥਾਂ 'ਚ ਹੋਇਆ ਸੀ, ਹਾਂ ਉਦੋਂ ਬਿਲਕੁਲ ਨਿਕਾਇਆ ਹੁੰਦਾ ਸੀ। ਉਹ ਬਸ ਵੇਖ ਲਾ ਫਿਰ ਜਾਨਵਰ ਆ ਨਾ, ਬੜਾ ਲਾੜ ਕਰਦਾ ਸੀ ਮੇਰੇ ਪਸ਼ੂਆਂ ਨਾਲ, ਇੱਥੇ ਆ ਗਏ ਬੜਾ, ਉਹਨੇ ਇੱਥੇ ਬੈਠੇ ਰਹਿਣਾ, ਗੱਪ ਸ਼ੱਪ ਮਾਰਨੀ ਮੇਰੇ ਨਾਲ। ਭਾਈ ਯਾਰ, ਜਦੋਂ ਦਾ ਅੱਬਾ ਫੌਤ ਹੋਇਆ ਨਾ, ਹਾਂ ਉਦੋਂ ਦਾ ਘਰ ਦਿਲ ਨਹੀਂ ਲੱਗਦਾ। ਹਾਏ, ਜਦੋਂ ਵੱਡੇ ਚੱਲ ਜਾਣ ਨਾ ਪੁੱਤਰ, ਘਰ ਵੱਢਣ ਖਾਂਦਾ ਉਦੋਂ, ਵੱਡਿਆਂ ਨਾਲ ਹੀ ਰੌਣਕਾਂ ਵਾ। ਹਾਂਜੀ, ਮੈਂ ਜਦੋਂ ਵੀ ਘਰ ਜਾਂਦਾ ਨਾ, ਹਾਂ ਕੰਧਾਂ ਵੇਖਦਾ, ਅੱਬੇ ਦੀ ਮੰਜੀ ਵੇਖਦਾ ਵਾਂ, ਮੈਨੂੰ ਇੱਦਾਂ ਹੀ ਲੱਗਦਾ ਵੀ ਹੁਣੇ ਇੱਥੇ ਬੈਠਾ ਸੀ, ਇੱਥੇ ਕਿਤੇ ਬਾਹਰ ਕਿਤੇ ਫਿਰਨ ਤੁਰਨ ਗਿਆ, ਉਹਨੇ ਹੁਣੇ ਹੀ ਆ ਜਾਣਾ। ਇੱਦਾਂ ਹੀ ਹੁੰਦੀ ਆ ਭਾਈ, ਇੱਦਾਂ ਹੀ ਹੁੰਦੀ ਆ, ਵੱਡੇ ਕਦੋਂ ਦਿਲਾਂ 'ਚੋਂ ਨਿਕਲਦੇ ਆ? ਨਹੀਂ ਨਿਕਲਦੇ ਭਾ। ਕੰਮ ਕੀ ਸੀ? ਖੈਰ ਸੀ ਭਾ, ਈਦ ਆਉਣ ਵਾਲੀ ਆ। ਹਾਂ, ਈਦ ਆਉਣ ਵਾਲੀ ਭਾਈ, ਦਿਨ ਤਾਂ ਭੱਜੇ ਆਉਂਦੇ ਆ, ਯਾਦ ਕਰ ਲਓ ਸਹੀ, ਕਿਸੇ ਦਿਨ ਨੂੰ ਭੱਜਾ ਹੀ ਆਉਂਦਾ ਉਹ। ਤੁਹਾਨੂੰ ਪਤਾ ਜਦੋਂ ਅੱਬਾ ਜੀ ਜਿਉਂਦੇ ਸਨ, ਉਹ
ਐਸੀ ਦੇ ਉੱਤੇ ਕੁਰਬਾਨੀ ਕਰਦੇ, ਛਾਵੇਂ ਕਰਦੇ ਇਹਨਾਂ ਨੂੰ, ਛਾਵੇਂ ਕਰਦੇ, ਉਹ ਛਾਵੇਂ ਕਰਦੇ ਇਹਨਾਂ ਨੂੰ, ਆ ਪਾਣੀ ਪਿਲਾ ਦੇ ਇਹਨੂੰ, ਪਿਲਾ ਦੇ ਪਾਣੀ ਇਹਨੂੰ, ਆਖਿਆ ਵੀ ਇਹਨਾਂ ਲੂਣ ਲਾਣ ਦੇ ਦਿਆ ਕਰੋ, ਮੂੰਹ ਖੋਰਾ ਹੋਇਆ ਪਤਾ ਨਹੀਂ, ਪਾਣੀ ਨੂੰ ਤਾਂ ਮੂੰਹ ਹੀ ਨਹੀਂ ਲਾਉਂਦਾ ਜਾਨਵਰ, ਵੀ ਗਰਮੀ ਦੇ ਨਾਲ ਬਈ ਮੱਤਾਂ ਵਜੀਆਂ ਪਈਆਂ ਜਾਨਵਰਾਂ ਦੀਆਂ, ਕਿਹੜਾ ਨਹੀਂ ਲਾਉਂਦਾ ਮੂੰਹ, ਆਇਆ ਖੋਤਾ ਵਾ ਪੱਠੇ ਪੁੱਠੇ ਲਿਆਉਣ ਨੂੰ ਰੱਖਿਆ, ਨਹੀਂ ਖੋਤਾ ਮੈਨੂੰ ਚਾਹੀਦਾ ਵੀ ਨਹੀਂ, ਹੈਂ ਪਾ ਤੈਨੂੰ ਪਤਾ 25-30 ਘਰ ਆ ਰਿਸ਼ਤੇਦਾਰਾਂ ਦੇ, ਉਹ ਵੱਡੀ ਅਤੇ ਸਾਡੇ ਵਾਲੀ ਇਕੱਠੇ ਹੁੰਦੇ ਸੀ ਸਾਰੇ, ਹਾਂ ਹਾਂ ਅੱਬਾ ਜੀ ਕੁਰਬਾਨੀ ਕਰਦੇ ਹੁੰਦੇ ਸਾਡੇ ਨਾਲ, ਅਤੇ ਮੈਂ ਸੋਚਿਆ ਵੀ ਵਾਲਦ ਸਾਹਿਬ ਦੀ ਜਿਹੜੀ ਆ ਰਸਮ ਆ ਨਾ ਆ ਕੁਰਬਾਨੀ ਵਾਲੀ, ਹਾਂ ਹਾਂ ਇਹ ਰਿਸ਼ਤੇਦਾਰਾਂ 'ਚ ਹੋਰ ਤਾਂ ਕਿਸੇ ਨੂੰ ਤਫੀਕ ਨਹੀਂ ਆ, ਮੈਂ ਕਿਹਾ ਅੱਬੇ ਹੋਰਾਂ ਵਾਂਗੂ ਮੈਂ ਵੀ ਹਰ ਸਾਲ ਕੁਰਬਾਨੀ ਦਿਆ ਕਰਨੀ ਹੈ ਜੀ, ਹਾਂ ਹਾਂ ਜ਼ਰੂਰੀ ਆ ਪੁੱਤ, ਹਾਂਜੀ ਅਤੇ ਲੇਕਿਨ ਤੂੰ ਮੰਡੀ ਜਾਂਦਾ, ਮੰਡੀ ਆ ਲੱਗੀ ਆ ਮਾਲ, ਉੱਥੇ ਭਰਿਆ ਪਿਆ ਵਾ ਮੰਡੀ 'ਤੇ, ਮੰਡੀ ਮਾਲ ਚੋਖਾ ਆਇਆ ਪਿਆ ਹੁਣ ਤਾਂ, ਬੜਾ ਬੜਾ ਦੂਰੋਂ ਪਿੰਡਾਂ 'ਚ ਮਾਲ ਡੰਗਰ ਆਇਆ, ਭਾ ਉਹਨਾਂ ਨੇ ਨਾ ਡੰਗਰਾਂ ਨੂੰ ਪਾਣੀ ਪਿਆ ਪਿਆ ਕੇ ਐਂ ਫਲਾਏ ਹੁੰਦੇ ਆ, ਅੱਛਾ ਅਤੇ ਪੈਸੇ ਵੀ ਉੱਤੋਂ ਇੰਨੇ ਮੰਗ ਲੈਂਦੇ ਆ ਵੀ ਜਿੱਦਾਂ ਮੈਂ ਕਹਿੰਦਾ ਮਕਾਨ ਵੇਚ ਕੇ ਅਤੇ ਫਿਰ ਬੰਦਾ ਉਹਨਾਂ ਨੂੰ ਪੈਸੇ ਦੇਵੇ, ਨਹੀਂ ਫਿਰ ਜਾਨਵਰ ਜਦੋਂ ਸੋਹਣਾ ਖਰੀਦਣਾ ਤਾਂ ਪੈਸਾ ਵੀ ਤਾਂ ਸੋਹਣਾ ਹੀ ਲੱਗਣਾ ਭਾਈ, ਅਗਲਿਆਂ ਨੇ ਪਾਲੇ ਹੁੰਦੇ ਮਾਲ ਡੰਗਰ, ਇਸੇ ਵਾਸਤੇ ਮੈਂ ਕਿਹਾ ਵਾ ਕਿ ਭਾ ਅਨਵਰ ਕੋਲ ਜਾਂਦੇ ਹਾਂ, ਮਾਸ਼ਾਅੱਲਾ ਕੋਲ ਕਿੰਨੇ ਹੀ ਭਾਰੂ ਖਲੋਤੇ ਆ, ਉਹ ਲੇਕਿਨ ਭਾਈ ਕੁਰਬਾਨੀ ਵਾਲਾ ਭਾਰੂ ਨਹੀਂ ਆਪਣੇ ਕੋਲ ਕੋਈ ਵੀ ਹੈਗਾ ਅਤੇ ਨਾ ਵੇਚਦੇ ਆਪਾਂ, ਅਤੇ ਕੀ ਇਹਨਾਂ ਨੂੰ ਕਰਾਟੇ ਸਿਖਾਉਣੇ, ਬੱਚੇ ਤੇਰੇ ਕੇਸ ਕੰਮ ਆ, ਨਾ ਇਹਨਾਂ ਨੇ ਦੁੱਧ ਦੇਣਾ ਨਾ ਗੱਲ ਨਾ ਬਾਤ, ਓਏ ਆਹ ਸ਼ੌਕ ਨੂੰ ਪਾਲੀਦੇ ਆ, ਆਹ ਕਿਤੇ ਜਦੋਂ ਵਾਹੀ ਬੀਜੀ ਕਰੀਦਾ ਕਿਸੇ ਵੇਲੇ ਟਰੈਕਟਰ ਨਹੀਂ ਹੁੰਦਾ, ਹਲ ਦੇ ਅੱਗੇ ਜੋ ਲਈਦਾ ਇਹਨੂੰ, ਆਹੋ ਪੂਰਾ ਸਾਂਭ ਦਾ ਕੰਮ ਕਰਦਾ ਏ, ਨਹੀਂ ਮਾਸ਼ਾਅੱਲਾ ਭਾ ਗੱਲ ਪਤਾ ਕੀ ਆ, ਕੀ ਗੱਲ ਆ, ਤੁਹਾਨੂੰ ਪਤਾ ਵਾਲਦ ਸਾਹਿਬ ਜਦੋਂ ਫੌਤ ਹੋਏ ਅੱਗੇ ਕੁਲਾਂ ਦਾ, ਉਹ ਯਾਰ ਇੱਦਾਂ ਉਹਨੇ ਜਿੰਦਾ ਹੋ ਜਾਣਾ, ਵਾਰ ਵਾਰ ਮਰੇ ਨੂੰ ਯਾਦ ਨਹੀਂ ਕਰੀਦਾ ਹੁੰਦਾ, ਬਸ ਠੀਕ ਆ ਇੱਕ ਛੱਡ ਗਿਆ ਯਾਰ ਸੀ ਸਾਡਾ, ਚੰਗਾ ਬੰਦਾ ਸੀਗਾ, ਬਰਾਦਰੀ ਦਾ ਇਕੱਠ ਹੋਇਆ ਉੱਥੇ, ਪੈਸੇ ਬਹੁਤ ਲੱਗ ਗਏ ਸਾਡੇ, ਅੱਛਾ ਅਤੇ ਉੱਤੋਂ ਈਦ ਆ ਗਈ ਸਿਰ 'ਤੇ, ਅੱਛਾ ਅਤੇ ਪੈਸਿਆਂ ਦੀ ਹੁਣ ਕਮੀ ਪੇਸ਼ੀ ਹੈ, ਅਤੇ ਮੈਂ ਕਿਹਾ ਚਲੋ ਭਾ ਅਨਵਰ ਕੋਲ ਲੈ ਲੈਂਦੇ, ਪੈਸਿਆਂ ਦਾ ਆਪਾਂ ਵਾਧਾ ਘਾਟਾ ਕਰ ਲਵਾਂਗੇ, ਕੀ ਪਰਾਉਣੇ ਸੂਟ ਸਵਾਂਗੇ ਦੇਣੇ ਜਿਹੜੇ ਆਏ ਸੀ ਮੌਤ ਕੀਤੇ, ਪੈਸੇ ਕਰਨੇ ਹੁਣ ਤੂੰ, ਕੁਰਬਾਨੀ ਕਰਨੀ ਆ, ਅੱਛਾ ਇੱਕ ਭਾਰੂ ਇਹਨਾਂ 'ਚੋਂ ਲੈ ਕੇ ਜਾਣਾ ਵਾ, ਉਹ ਨਹੀਂ ਭਾਈ ਭਾਰੂ ਨਹੀਂ ਦੇਣਾ ਹੈਗਾ, ਭਾਰੂ ਤੈਨੂੰ ਮੰਡੀਆਂ ਲੈਣਾ ਪੈਣਾ, ਓਏ ਆਹ ਦੋ ਹੀ ਤਾਂ ਭਾਰੂ ਆ ਮੇਰੇ ਕੋਲ, ਆਹ ਜਿਹੜੇ ਬੱਚੇ ਆ ਆਹ ਬਕਾਇਆ ਸਾਰੀਆਂ ਤੇ ਆਹ ਗਾਈਆਂ ਹੀ ਆ, ਉਹ ਦੁੱਧ ਦਿੰਦੀਆਂ, ਉਹ ਆਹ ਜੋੜਾ ਮੈਂ ਸ਼ੌਕ ਨਾਲ ਪਾਲ ਰਿਹਾ ਵਾਂ, ਇਹਨਾਂ 'ਚੋਂ ਜਿਹੜਾ ਬਹੁਤਾ ਭਾਰੂ ਆ ਨਾ ਮੈਨੂੰ ਦੇ ਦੇ, ਜਿਹੜਾ ਥੋੜ੍ਹਾ ਹੌਲੂ ਆ ਤੂੰ ਕੋਲ ਰੱਖ ਲੈ, ਹੌਲੂ ਭਾਰੂ ਕੀ ਉਹ ਇੱਕੋ ਜਿਹੇ ਆ ਦੋਨੇ, ਐਵੇਂ ਤਾਂ ਦੋ ਦਿਨ ਦਾ ਫਰਕ ਵਾ, ਆਹ ਮੰਗਲ ਵਾਲੇ ਦਿਨ ਸੂਈ ਸੀ ਗਾਈ ਅਤੇ ਉਹ ਪਰਲੀ ਜੁਮੇਰਾਤ ਨੂੰ ਸੂਈ ਸੀ, ਅਤੇ ਬਸ ਠੀਕ ਆ ਤੂੰ ਜੁਮੇਰਾਤ ਵਾਲੀ ਆਪ ਰੱਖ ਲੈ ਨਾ, ਮੰਗਲ ਵਾਲੀ ਮਿਲਦੇ ਆ, ਮੰਗਲ ਵਾਲੀ ਤੈਨੂੰ ਕਿ ਦੇ ਦੇਵਾਂ, ਉਹ ਭਾਈ ਇਹ ਕੁਰਬਾਨੀ ਵਾਸਤੇ ਨਹੀਂ, ਉਹ ਇਹ ਤਾਂ ਸ਼ੌਕ ਨੂੰ ਆਪ ਪਾਲ ਲੈਂਦੇ ਹਾਂ ਮੈਂ, ਆਹ ਡੇਰੇ ਦੇ ਉੱਤੇ ਬੱਚੇ ਵੀ ਹੋਣੇ ਚਾਹੀਦੇ ਨਾ, ਦੋ ਤਗੜੇ ਜੇ ਮਈਆਂ ਐਵਾਂ ਥੋੜ੍ਹਾ ਰਹਿੰਦੀਆਂ ਡੇਰੇ 'ਤੇ, ਨਹੀਂ ਭਾ ਮਤਲਬ ਤੈਨੂੰ ਕਾਹਦਾ ਸ਼ੌਕ ਹੈ ਨਾ, ਤੂੰ ਆਪ ਢੁੱਡਾ ਮਾਰਨੀ ਆ ਇਹਦੇ ਨਾਲ, ਕਾਹਦਾ ਸ਼ੌਕ ਹੋਇਆ ਬਈ, ਤੂੰ ਇਹ ਲਾਜ਼ਮੀ ਕੁਰਬਾਨੀ ਦੇਣੇ ਕਿ ਬੁੜਾ ਨਿਸ਼ਾਨੀ ਲਾ ਗਿਆ ਕਿ ਇਹੀ ਕੁਰਬਾਨੀ 'ਤੇ ਦਵੀਂ ਮੇਰੇ ਤੋਂ ਬਾਅਦ, ਨਹੀਂ ਨਹੀਂ ਕੁਰਬਾਨੀ ਨੂੰ ਆਪਾਂ ਬੱਚੇ ਵੀ ਦੇਈਦੇ ਆ, ਬੱਕਰੇ ਵੀ ਦੇਈਦੇ ਆ, ਐਤ ਕਿ ਮੈਂ ਕਿਹਾ ਵਾ ਕਿ ਚਲੋ ਬੱਚਾ, ਪੈਸਿਆਂ ਦਾ ਵਾਧਾ ਘਾਟਾ ਹੋ ਗਿਆ ਨਾ, ਖਰਚਾ ਬਹੁਤ ਹੋ ਗਿਆ ਵਾਲਦ ਸਾਹਿਬ ਦੇ, ਘਿਓ ਹੀ ਬਹੁਤ ਲੱਗ ਗਿਆ ਬੁੜੇ ਨੂੰ, ਹੈਂ ਹਾਂਜੀ ਇਹ ਮਾਲ 'ਚ ਕਰਕੇ ਤਾਂ ਫਸਾਇਆ, ਉਹਦੀਆਂ ਪਿੰਨੀਆਂ ਵਾਲੀਆਂ, ਨਹੀਂ ਉਹ ਦੇਗਾਂ ਦੁੱਗਾਂ ਪਕਾਉਣੀਆਂ ਸੀ ਨਾ, 16-17 ਟੀਨ ਘਿਓ ਦੇ ਲੱਗੇ ਆ ਇਹਨਾਂ 'ਤੇ, ਓਏ ਬਈ ਇਹ ਕਿਤੇ ਬਈ ਆ ਖਾਣ ਵਾਲਿਆਂ ਨੂੰ ਵੀ ਸੋਚਣਾ ਚਾਹੀਦਾ, ਜਿਨ੍ਹਾਂ ਦੇ ਫੌਤਗੀ 'ਚ ਹੋ ਗਈ ਉਹ ਬੰਦਾ ਆਪਣੇ ਘਰੋਂ ਜਾ ਕੇ ਖਾ ਲਵੇ, ਨਹੀਂ ਵੀ ਰੋਟੀ ਉੱਥੋਂ ਖਾ ਕੇ ਜਾਣੀ, ਇਹ ਵੀ ਕੰਮ ਮਾੜਾ ਹੀ ਲੱਗਦਾ, ਇਹ ਕੰਮ ਮੈਨੂੰ ਚੰਗਾ ਨਹੀਂ ਲੱਗਦਾ, ਬਸ ਠੀਕ ਆ ਆਹ ਮੈਨੂੰ ਬਹੁਤ ਚੰਗਾ ਲੱਗਦਾ ਭਾ, ਅਤੇ ਉਰੇ ਹੋ ਜਾਏ ਤਾਂ ਕਿਲੋ ਢੁੱਡ ਬਹੁਤ ਬੁਰੀ ਮਾਰਦਾ ਇਹਨੇ, ਤੇਰਾ ਚੂਲਾ ਲਾ ਦੇਣਾ ਉਰੇ ਹੋ ਜਾ, ਸੋਹਣੇ ਚਾਲੂ ਪਾ ਕੇ ਨਾਲ ਹਲਕਾ ਜਿਹਾ ਸ਼ੋਰਬਾ ਜਿਹਾ ਕਰਕੇ ਅਤੇ ਸੋਹਣੇ ਬਰਾਦਰੀ ਸਾਰੀ ਭੁਗਤ ਜਾਣੀ ਮੇਰੇ ਹਿਸਾਬ ਨਾਲ, ਓਏ ਆਹ ਵੇਚਣਾ ਨਹੀਂ, ਆਹ ਨਹੀਂ ਵੇਚਣਾ ਭਾਈ, ਓਏ ਆਹ ਹੀ ਤਾਂ ਜੋੜੀ ਆ ਮੇਰੇ ਕੋਲ, ਆਹ ਨਹੀਂ ਵੇਚਣਾ, ਤੈਨੂੰ ਇੱਕ ਵਾਰੀ ਕਹਿ ਜੋ ਦਿੱਤਾ, ਬਾਰ ਬਾਰ ਫਿਰ ਐਵੇਂ ਦੱਸ,
ਅੱਬੇ ਮੇਰੇ ਨੇ ਕਿਹਾ ਸੀ ਵੀ ਮੈਂ ਅੱਜ ਤੱਕ ਅਨਵਰ ਨੂੰ ਜੋ ਕਿਹਾ ਨਾ ਉਹਨੇ ਕਦੀ ਨਾਂ ਨਹੀਂ ਕੀਤੀ। ਓਏ ਉਹਨੇ ਲੇਕਿਨ ਇੱਦਾਂ ਤਾਂ ਨਹੀਂ ਆਖਿਆ ਕਿ ਭਾਰੂ ਖੋਲ੍ਹ ਕੇ ਲਿਜਾ ਕੇ ਛੁਰਾ ਫੇਰ ਦੇਵੇ? ਪੈਸੇ ਦੇਣੇ, ਅੱਲਾ ਮਾਫ਼ੀ ਦੇਵੇ, ਕੋਈ ਅੱਲਾ ਵਾਸਤੇ ਲੈ ਕੇ ਜਾਣਾ ਭਾਅ ਤੈਨੂੰ ਪੈਸੇ ਦੇਣੇ ਯਾਰ? ਮੈਂ ਤੈਨੂੰ ਦੇਣਾ ਹੀ ਨਹੀਂ, ਇਹ ਚ ਅੱਲਾ ਵਾਸਤੇ ਵਾਲੀ ਕਿਹੜੀ ਗੱਲ ਆ ਵੀ ਤੈਨੂੰ ਕਿਹਾ ਕੁਰਬਾਨੀ ਵਾਲਾ ਜਾਨਵਰ ਨਹੀਂ ਮੇਰੇ ਕੋਲ ਕੋਈ ਵੀ ਹੈਗਾ। ਭਾਅ ਇਹ ਕੁਰਬਾਨੀ ਵਾਲਾ ਵਾ, ਤੈਨੂੰ ਨਹੀਂ ਪਤਾ ਇੱਦਾਂ ਦੀ ਵੀ ਕੁਰਬਾਨੀ ਲੱਗਦੀ ਆ? ਉਹ ਕੁਰਬਾਨੀ ਲੱਗਦੀ ਆ ਲੇਕਿਨ ਇਹਨਾਂ ਦੀ ਦੇਣੀ ਨਹੀਂ, ਮੰਡੀ ਜਾ ਭਰੀ ਪਈ ਆ, ਉੱਥੇ ਜੋ ਮਰਜ਼ੀ ਲੈ ਗਿਆ, ਮੈਂ ਤੇਰੇ ਨਾਲ ਜਾਊਂਗਾ ਸਵੇਰੇ, ਰੇੜਾ ਦੋਨੇ ਫੜਾਂਗੇ ਉੱਤੇ ਜਾਨਵਰ ਬੰਨ ਕੇ ਤੇ ਪਿੰਡ ਆ ਜਾਵਾਂਗੇ। ਅਤੇ ਤੂੰ ਉੱਥੋਂ ਮੰਡੀ ਲਿਆ ਕੇ ਇੱਥੇ ਬੰਨ ਲਈ ਨਾ, ਮੇਰੇ ਕੋਲ ਪੈਸੇ ਪੂਸਿਆਂ ਦੀ ਕਮੀ ਪੇਸ਼ੀ ਹੋਈ ਆ। ਤੈਨੂੰ ਵਜਾ ਰਹਿਣ ਦੇ, ਹਾਂ ਉਹਨੂੰ ਵੀ ਤਾਂ ਲਿਆ ਕੇ ਇੱਥੇ ਬੰਨਣਾ ਵਾ। ਭਾਅ ਗੱਲ ਪਤਾ ਕੀ ਆ? ਹਾਂ ਕੀ ਗੱਲ ਆ? ਬੁੜੇ ਨੇ ਕਿਹਾ ਸੀ ਕਿ ਤੂੰ ਕਾਕਾ ਜਾਣਾ ਸਿੱਧਾ ਭਾਅ ਅਨਵਰ ਕੋਲ। ਹਾਏ ਹਾਏ, ਸਾਰੀ ਜ਼ਿੰਦਗੀ ਮਾਣ ਦਾਵਿਆਂ ਦੇ ਵਿੱਚ ਕੱਢੀ ਆ ਉਹਨੇ ਤੇਰੇ ਨਾਲ, ਤੇ ਹੁਣ ਇੱਦਾਂ ਗੱਲ ਬਣਦੀ ਨਹੀਂ ਆ ਕੋਈ। ਓਏ ਉਹਨੇ ਤਾਂ ਕਿਹਾ ਤੈਨੂੰ, ਲੇਕਿਨ ਉਹਨੇ ਕਿਹਾ ਹੋਣਾ ਉਹਦੇ ਕੋਲ ਕੋਈ ਸੁਰ ਸਲਾਹ ਲੈ ਲਈ। ਕਿਉਂ ਨਹੀਂ ਕਿਹਾ ਤੈਨੂੰ ਡੰਗਰ ਹੀ ਉਹ ਕੋਲ ਲੈ ਲਈ ਤੂੰ? ਨਹੀਂ ਭਾਅ, ਮੈਂ ਤੇਰੇ ਕੋਲ ਡੰਗਰ ਲੈ ਕੇ ਜਾਣਾ ਵਾ, ਉੱਦਾਂ ਬਰਾਦਰੀ ਵਿੱਚ ਨਾ ਰਹਿੰਦੀ ਨਹੀਂ ਆ। ਉਹ ਤੂੰ ਬਰਾਦਰੀ 'ਚ ਰਹਿੰਦਾ ਹੀ ਕਿਉਂ ਆ? ਐਡੀ ਬਰਾਦਰੀ ਜਿਹੜੀ ਤੇਰੇ ਦੁਆਲੇ ਹੋਈ ਆ ਕਿ ਤੂੰ ਉੱਥੋਂ ਅਨਵਰ ਕੋਲੋਂ ਡੰਗਰ ਲੈ ਕੇ ਹਲਾਲ ਕਰਨਾ ਵਾ? ਰਿਸ਼ਤੇਦਾਰਾਂ ਦਾ ਇਕੱਠ ਹੋਣਾ ਵਾ ਭਾਅ, ਵੇਖ ਤੇਰਾ ਜੀ ਸਵੇਰੇ ਅੱਬਾ ਫੌਤ ਹੋ ਜੇ। ਇੱਕ ਮਿਸਾਲ ਦੇਣ ਦੇ ਫਲਕਿਆ ਕੀ ਹੋ ਗਿਆ ਤੈਨੂੰ? ਭਾਅ ਉੱਦਾਂ ਕਹਿਣ ਦਿਆਂ, ਕੋਈ ਸਦਾ ਰਹਿਣਾ ਦੁਨੀਆ 'ਤੇ ਜਾਣਾ ਨਹੀਂ, ਸਾਰੇ ਜਾਂਦੇ ਆ, ਅਤੇ ਜਦੋਂ ਤੇਰੇ ਬਰਾਦਰੀ ਇਕੱਠੀ ਹੋਵੇ, ਤੇਰੇ ਹਾਲਾਤ ਮੇਰੇ ਵਰਗੇ ਹੋਣ, ਤਾਂ ਫਿਰ ਮੈਨੂੰ ਦੱਸ ਵੀ ਕੀ ਬਣੇ ਤੇਰੇ ਨਾਲ? ਅੱਲਾ ਨਾ ਕਰੇ ਫਲਕਿਆ, ਕਿਉਂ ਬਦਮਾਵਾਂ ਦੇਣੇ ਆ? ਤੇਰਾ ਪਿਓ ਮਰ ਗਿਆ, ਤੂੰ ਤਾਂ ਸਾਡੇ ਵੀ ਜੀਨੇ ਮਾਰੀ ਜਾਂਦੇ ਆ ਯਾਰ। ਅਤੇ ਭਾਅ ਕਿਹੜਾ ਸ਼ੌਕ ਆ, ਅੱਲਾ ਦੀ ਰਾਹ ਦੇ ਉੱਤੇ ਚੱਲ ਕੁਰਬਾਨੀ ਚੱਲ ਜਾਏਗੀ, ਤੈਨੂੰ ਵੀ ਸਵਾਬ ਹੋਊਗਾ, ਮੈਨੂੰ ਵੀ ਹੋਊਗਾ। ਉਹ ਗੱਲ ਸਵਾਬ ਦੀ ਨਹੀਂ ਕਾਕਾ, ਇਹ ਨਾ ਮੈਂ ਵੇਚਣਾ ਹੀ ਨਹੀਂ, ਇਹ ਜੇ ਵੇਚਣਾ ਹੋਵੇ ਤਾਂ ਮੈਂ ਤੇਰੇ ਨਾਲ ਗੱਲ ਕਰਾਂ, ਇੱਥੇ ਸੇਣ ਹੀ ਨਹੀਂ ਬਣਿਆ ਮੇਰਾ। ਤੂੰ ਵੇਚਣਾ ਤਾਂ ਮੈਨੂੰ ਮੁਫ਼ਤ ਦੇ ਦੇ, ਉਹ ਨਹੀਂ ਤਾਂ ਫਿਰ ਤੂੰ ਨਾ ਆਹ ਦੇ ਦੇ ਮੈਨੂੰ ਗਾਈ। ਓਏ ਉੱਧਰ ਨਾ ਜਾਈ, ਕਿ 16 ਕਿਲੋ ਦੁੱਧ ਲਾਉਂਦੀ ਸ਼ਾਮ ਨੂੰ, ਹੱਦ ਕੋਈ, ਇਹ ਵੀ ਕੁਰਬਾਨੀ ਕਿੱਥੇ ਦੇ ਦੇਣੀ ਆ ਤੂੰ? ਭਾਅ ਤੂੰ ਕਿਲੋ ਡੇਢ ਕਿਲੋ ਪੀਣਾ ਉੱਥੇ ਦੁਕਾਨ 'ਤੇ, ਤੇਰਾ ਮੈਂ ਲਵਾ ਦਿਆਂਗਾ, ਨਾਲ ਤੂੰ ਪੈਸੇ ਕੱਟੀ ਜਾਈ ਗਾਈ ਦੇ। ਉਹ ਫਲਕਿਆ ਤੇਰੀ ਮੱਤ ਵੱਜ ਗਈ ਆ, ਉਹ ਤੈਨੂੰ ਮੈਂ ਕਹਿਣ ਨਹੀਂ ਇੱਥੇ ਕੁਰਬਾਨੀ ਵਾਲਾ ਕੋਈ ਜਾਨਵਰ ਨਹੀਂ, ਉਹ ਆਹ ਜਿਹੜੇ ਆ ਸ਼ੌਕ ਨੂੰ ਪਾ ਲੈਂਦੇ ਆ, ਆਹ ਇਹਨਾਂ ਦਾ ਦੁੱਧ ਚੋ ਕੇ ਉੱਥੇ ਮੈਂ ਦੁਕਾਨਾਂ 'ਤੇ ਪਾਉਣਾ ਹੁੰਦਾ। ਨਹੀਂ ਸ਼ੌਕ ਕਾਹਦਾ, ਤੂੰ ਇਹਨਾਂ ਨਾਲ ਕਲੀ ਜੋਟਾ ਖੇਡਣਾ? ਕਾਹਦਾ ਸ਼ੌਕ ਆ ਯਾਰ ਤੇਰਾ, ਇਹਨਾਂ ਨਾਲ ਸ਼ੌਕ ਨਹੀਂ ਪੂਰੇ ਹੁੰਦੇ, ਏਡੇ ਏਡੇ ਚਗਾਠਿਆਂ ਵਾਲੇ ਤੇਰੇ ਕੋਲ ਡੰਗਰ ਖਲੋਤੇ ਆ, ਇੱਕ ਅੱਧਾ ਮੈਨੂੰ ਦੇ ਦੇ, ਮੇਰੀ ਵੀ ਰਹਿ ਜਾਏਗੀ ਇੱਜ਼ਤ। ਉਹ ਤੇਰੀ ਇੱਜ਼ਤ ਨਹੀਂ ਰਹਿਣੀ ਪੋਤੇ, ਜਦੋਂ ਜਾਨਵਰ ਤੇ ਕੋਲ ਨਹੀਂ ਰਹਿਣਾ ਤਾਂ ਤੇਰੀ ਇੱਜ਼ਤ ਕਿੱਦਾਂ ਰਹੂ? ਜਾਂਦੇ ਨੂੰ ਛੁਰੀ ਫੇਰ ਲੈਣੀ ਆ। ਉਹ ਇਹ ਦੁੱਧ ਵਾਲੇ ਜਾਨਵਰ, ਇਹਨਾਂ ਨੂੰ ਛੁਰੀ ਨਹੀਂ ਫੇਰ ਸਕਦੇ ਅਸੀਂ। ਅੱਛਾ, ਇਹਨੂੰ ਕਿੱਦਾਂ ਛੁਰੀ ਫੇਰੇਗਾ? ਉਹ ਪਰੀਆਂ ਤੋਕੜ ਖਲੋਤੀਆਂ, ਉਹਨਾਂ ਨੂੰ ਕਿੱਦਾਂ ਛੁਰੀ ਫੇਰ ਲੈਂਦਾ ਤੂੰ? ਜਾਂ ਫਿਰ ਇਹਨਾਂ ਨੂੰ ਤਾਂ ਫੇਰ ਸਕਦੇ ਹਾਂ, ਇੱਕ ਦੇ ਦੇ ਵੇਲਾ। ਉਹ ਤੈਨੂੰ ਮੈਂ ਕਹੀ ਜਾਂਦਾ ਨਹੀਂ ਵੇਚਣਾ, ਹੈ ਤੈਨੂੰ ਮੈਂ ਘੜੀ ਮੜੀ ਕਹੀ ਜਾਂਦਾ ਕਿ ਨਹੀਂ ਵੇਚਣਾ, ਤੂੰ ਫੇਰ ਕਹਿੰਦਾ ਇਹਨੂੰ ਛੁਰੀ ਫੇਰ ਲੈਂਦੇ, ਆਹ ਮੈਨੂੰ ਦੇ ਦੇ। ਉਹ ਮੰਡੀਆਂ ਜਾ ਕੇ ਤੂੰ ਜਾਨਵਰ ਲੈ ਲੈ ਯਾਰ। ਭਾਅ ਤੇਰਾ ਅੱਬਾ ਮਰਿਆ ਹੁੰਦਾ, ਤੂੰ ਇੰਨੀਆਂ ਗੱਲਾਂ? ਉਹ ਤੇਰਾ ਮਰ ਗਿਆ, ਇੰਨਾ ਕਾਫੀ ਨਹੀਂ, ਇੰਨਾ ਕਾਫੀ ਨਹੀਂ ਤੇਰਾ ਮਰ ਗਿਆ? ਸਵੇਰੇ ਤੇਰਾ ਅੱਬਾ ਮਰ ਜੇ, ਤੂੰ ਦੋਵੇਂ ਹਾਲਾਤ ਉਹ ਕਿਉਂ ਮਰ ਜੇ, ਕਿਉਂ ਮਰ ਜੇ, ਕਿਹੜੀ ਗੱਲਾਂ ਮਰ ਜਾਵੇ? ਹੈ ਇਹ ਤਾਂ ਜਿਨ੍ਹਾਂ 'ਤੇ ਬੀਤੀ ਹੁੰਦੀ ਉਹਨਾਂ ਨੂੰ ਪਤਾ ਹੁੰਦਾ ਬਈ ਬੀਤੀ ਆ ਤੇ ਜੱਗ ਬੀਤਦਾ ਵਾ, ਏਡੀ ਕਿਹੜੀ ਗੱਲ ਆ ਤੇਰੇ ਇਕੱਲੇ 'ਤੇ ਬੀਤੀ ਕਿਤੇ? ਉੱਤੋਂ ਮੇਰੇ ਸਹੁਰਿਆਂ ਨੇ ਕਿਹਾ ਸੀ ਵੀ ਅਸੀਂ ਤੇਰੇ ਵੱਲ ਆਉਣਾ ਸੀ, ਤੇ ਉਹਨਾਂ ਨੇ ਕੀ ਲੈਣ ਆਉਣਾ? ਉਹਨਾਂ ਨੇ ਉੱਥੇ ਕੁਰਬਾਨੀ ਨਹੀਂ ਦਿੰਦਾ ਕੋਈ? ਉਹਨਾਂ ਨੇ ਖਰੋੜੇ ਲੈਣ ਆਉਣੇ, ਮੈਂ ਤਾਂ ਉਹਨਾਂ ਨੂੰ ਕਹਿਤਾ ਸੀ, ਉੱਤੋਂ ਮੈਂ ਤਾਂ ਰੰਗ ਦੱਸ ਦਿੱਤਾ ਵਾ ਵੀ ਚਿੱਟੇ ਵੀ ਆ ਅਤੇ ਕਾਲੇ ਵੀ ਆ। ਓਏ ਤਮੀਜ਼ ਕਰ, ਤਮੀਜ਼ ਕਰ, ਕੋਈ ਐਵੇਂ ਜਾ ਐਵੇਂ ਦਿਮਾਗ ਖਰਾਬ ਨਾ ਕਰ ਮੇਰਾ। ਉਹ ਮੁੰਡਿਆ ਖੋਲ੍ਹ ਲਾ ਇਹਨਾਂ ਨੂੰ, ਉਹ ਖੋਲ੍ਹ ਲਾ ਇਹਨਾਂ ਦੀਆਂ ਤਾਰਾਂ ਕੱਢਣੀਆਂ, ਖੋਲ੍ਹ ਲਾ ਇਹਨਾਂ ਨੂੰ। ਮੈਂ ਇਹਨਾਂ ਨੂੰ ਖੋਲ੍ਹ ਲਵਾਂ? ਕਿਹੜੀ ਗੱਲਾਂ ਖੋਲ੍ਹ ਲਵੇਂ ਤੂੰ? ਹੈ ਭਾਅ ਪੈਸੇ ਦੱਸ ਯਾਰ। ਉਹ ਕਿਹੜੇ ਪੈਸੇ ਦੱਸਾਂ ਤੈਨੂੰ ਮੈਂ? ਮੇਰੀ ਘਰ ਵਾਲੀ ਨੇ ਮੇਰੇ ਨਾਲ ਵਿਆਹ ਇਸ ਗੱਲੋਂ ਕੀਤਾ ਸੀ ਵੀ ਸਾਡੇ ਕੁਰਬਾਨੀ ਖੁੱਲ੍ਹੀ ਹੁੰਦੀ ਆ। ਹਾਂ ਤੇ ਹੋਰ ਕੀ, ਅੱਧਾ ਵਿਹੜਾ ਤੇ ਅਸੀਂ ਫਰਿੱਜ ਲਾ ਲਈਦਾ ਸੀ ਜਿਹੜਾ 2-2.5 ਮਹੀਨੇ ਖਾਂਦੇ ਰਹੀਦਾ ਸੀ। ਉਹ ਜਿੰਨੀ ਵਾਰੀ ਸਾਡੇ ਘਰ ਆਏ ਨਾ ਰਿਸ਼ਤੇ ਤੋਂ ਪਹਿਲੇ, ਉਨੀ ਵਾਰੀ ਗੋਸ਼ਤ ਪੱਕਾ ਹੁੰਦਾ ਸੀ। ਉਹਨੇ ਖਾਂਦਾ ਪੀਂਦਾ ਘਰ ਵੇਖ ਕੇ ਸ਼ਾਦੀ ਕੀਤੀ ਆ। ਅੱਛਾ, ਤੇ ਜੇ ਹੁਣ ਅਸੀਂ ਈਦ ਤੇ ਦਾਲ ਮੱਥੇ ਲਾਈਏ ਉਹਦੇ ਤੇ ਕਿੱਦਾਂ ਵਸੂਗੀ ਆਪੇ ਦੱਸ ਭਾਅ।
ਓਏ ਗੱਲ ਸੁਣ, ਤੂੰ ਉਹਨੂੰ ਕਹਿ ਦੀ ਕਿ ਹਾਲਾਤ ਖਰਾਬ ਆ, ਬੁੜਾ ਮਰਿਆ ਵਾ, ਤਾਜ਼ੀ ਤਾਜ਼ੀ ਰੋਟੀ ਪਈ ਆ, ਸਾਨੂੰ ਆਉਣ ਜਾਣ ਭੁਗਤਿਆ ਵਾ, ਅਸੀਂ ਕੁਰਬਾਨੀ ਨਹੀਂ ਦੇ ਸਕਦੇ। ਐਡੀ ਕਿਹੜੀ ਗੱਲ ਆ ਕਿ ਉਹ ਭੱਜੀ ਜਾਂਦੀ? ਇਹੀ ਤਾਂ ਗੱਲ ਆ, ਹੁਣ ਤਾਂ ਬਰਾਦਰੀ ਨੇ ਵੇਖਣਾ ਵੀ ਹਰੇ ਬੁੜਾ ਹੀ ਕੁਰਬਾਨੀ ਦਿੰਦਾ ਸੀ, ਇਹ ਇਹਨੇ ਜੋਗੇ ਹੈ ਹੀ ਨਹੀਂ। ਤਿੰਨ ਭਰਾ ਮੇਰੇ ਹੋਰ ਆ, ਉਹ ਵੱਖੋ ਵੱਖ ਹੋ ਗਿਆ, ਉਹ ਇਕੱਠੇ ਹੁੰਦੇ ਤਾਂ ਕਿੰਨੇ ਇੱਥੇ ਆਉਣਾ ਸੀ? ਮੈਂ ਮੰਡੀ ਜਾ ਕੇ ਉੱਥੋਂ ਭਾਰੂ ਲੈ ਆਉਣਾ ਸੀ। ਤੂੰ ਪੈਸੇ ਦੱਸ ਭਾ, ਮੈਂ ਤੈਨੂੰ ਦੇਵਾਂਗਾ ਪੈਸੇ, ਮੈਂ ਜਿੱਥੋਂ ਮਰਜ਼ੀ ਲਿਆ ਕੇ ਦੇਵਾਂ ਤੈਨੂੰ ਪੈਸੇ ਦੇਵਾਂਗਾ। ਉਹ ਚੱਲ ਫਲਕਿਆ, ਹੁਣ ਤੂੰ ਬਈ ਟੈਨਸ਼ਨਾਂ ਹੀ ਇੰਨੀਆਂ ਸੁਣਾਤੀਆਂ, ਉੱਤੋਂ ਮਨੀਰ ਦਾ ਮੂੰਹ ਮਾਰਦਾ, ਉਹ ਯਾਰ ਸੀ ਸਾਡਾ। ਹਾਂ ਚੱਲ ਤੂੰ ਇੱਦਾਂ ਕਰ, ਰੁਪਈਆ ਨਾ ਇਹਦਾ 60,000 ਦੇ ਦੇ, ਦੱਸੀ ਕਿਸੇ ਨਾ ਇਹਦਾ। ਆਹੋ ਇਹਦਾ 60,000 ਰੁਪਈਆ ਦੇ ਦੇ ਅਤੇ ਲੈ ਜਾ ਭਲਿਆ ਖੋਲ ਕੇ। ਤੂੰ ਹੁਣ ਬਸ, ਤੂੰ ਗੱਲ ਹੀ ਸਾਡੀ ਨੂੰਹ ਧੀ ਦੀ ਕਰਤੀ ਆ, ਹੁਣ ਕਿਤੇ ਤਾਂ ਅਸੀਂ ਵੀ ਆਪਣਾ ਮਾਣ ਰੱਖਣਾ ਨਾ। ਤੂੰ ਉਹਦਾ 60 ਰਹਿਣ ਦੇਣਾ। ਹਾਂ ਤੂੰ ਇਹਦਾ 6,000 ਲੈ ਲਾ, ਇੱਕ ਰਾਤ ਵਾਸਤੇ ਖੜਨਾ ਤੂੰ 6,000 ਰੁਪਈਆ। ਉਹ 5,500 ਦੀ ਤਾਂ ਖੁਰਲੀ ਜੇ ਪੱਠੇ ਖਾਣ ਦਾ ਆ, ਤੇਰੀ ਮਾਤੇ ਨਹੀਂ ਬਚ ਗਈ ਪਾ। ਖੁਰਲੀ ਤੂੰ ਹੀ ਰੱਖਣੀ ਆ, ਖੁਰਲੀ ਮੈਂ ਕਦੋਂ ਲੈ, ਮੈਂ ਤਾਂ ਇਹਦੀ ਗੱਲ ਕਰਨ ਦੇ। ਉਹ ਇਹ 6,000 ਦਾ ਨਹੀਂ ਭਾਈ, ਇਹ ਹੈਗਾ ਵਾ 60 ਦਾ, ਇਹ ਕਮ ਸੇ ਕਮ 55,000 ਰੁਪਏ ਦਾ ਵਾ। ਇਹ ਵੇਖ ਤੇ ਸਹੀ, ਆਹ ਖਾ ਖਾ ਕੇ ਵੇਖ ਕੁੱਖਾਂ ਕਿੱਦਾਂ ਨਿਕਲੀਆਂ, ਗੋਸ਼ਤੀ ਆ ਸਾਰਾ, ਆਹ ਵੇਖ ਤੇ ਸਹੀ। ਮਜਬੂਰੀ ਬਣ ਗਈ ਨਾ, ਅੱਬਾ ਫੌਤ ਹੋਇਆ ਤੇ ਤਾਂ ਰੇਟ ਵਧਾ ਤਾ, ਅੱਜ ਤੇਰਾ ਅੱਬਾ ਫੌਤ ਹੋਇਆ ਤਾਂ ਤੂੰ ਆਪ ਹੀ ਮੈਨੂੰ 4,000 ਦਾ। ਉਹ ਤੂੰ ਮੇਰਾ ਜੀ ਨਾ ਮਾਰ, ਕੋਈ ਸਮਝ ਆਈ ਨਾ, ਤੂੰ ਇੱਥੋਂ ਨਾ ਹਵੇਲੀ ਬਦਲ ਲਾ ਮੇਰੀ, ਹੋਰ ਕਿਤੋਂ ਵੇਖ ਲਾ ਜਾ ਕੇ। ਉਹ ਤੈਨੂੰ ਮੈਂ ਲੱਗੇ ਵੀ ਨਹੀਂ ਲੈਣ ਦਿਆ ਤੇਰੇ ਕੋਲੋਂ ਭਾਈ, ਆ ਵੇਖ ਤੇ ਸਹੀ, ਐਡਾ ਜਾਨਵਰ ਕਿਤੇ 1,00,000 ਰੁਪਏ ਨੂੰ ਹੱਥ ਪਾਉਂਦਾ ਵਾ। ਚੱਲ ਆਪਣੇ ਦਿਲ ਤੇ ਹੱਥ ਰੱਖ ਕੇ ਨਾ, ਭਤੀਜਾ ਸਮਝ ਕੇ, ਪੁੱਤ ਸਮਝ ਕੇ। ਅੱਛਾ ਜਿਹੜੇ ਛੱਡਣੇ ਆ ਛੱਡ ਦੇ। ਉਹ ਚੱਲ ਜਿਹੜੇ ਡਾਲੇ ਜਿਹਨੂੰ ਲੈ ਕੇ ਜਾਣਾ ਨਾ, ਉਹ ਕਿਰਾਇਆ ਛੱਡਿਆ ਤੈਨੂੰ ਮੈਂ। ਤੂੰ ਭਾ ਇੱਦਾਂ ਕਰ, ਉਹ ਕਿਰਾਇਆ ਨਾ ਛੱਡ, ਤੂੰ ਇਹਦਾ 60 ਛੱਡ ਦੇ, ਕਿਰਾਇਆ ਮੈਂ ਦੇ ਲਾਂਗਾ। ਤੂੰ ਐਡਾ ਕਰ, ਤੂੰ ਇਹ ਹਵੇਲੀ ਛੱਡ ਦੇ, ਤੈਨੂੰ ਮੈਂ ਜਾਣ ਦਾ ਕਿਰਾਇਆ ਦੇ ਦੇਣਾ। ਤੂੰ ਕਿਤੇ ਹੋਰ ਵੇਖ ਲਾ ਜਾਨਵਰ ਜਾ ਕੇ। ਕੀ ਹੋਇਆ? ਉਹ ਯਾਰ ਮੇਰਾ 3,500 ਰੁਪਈਆ ਖਾ ਗਿਆ, 3,500 ਰੁਪਈਆ ਲਿਆਂਦਾ ਇਹ ਖਾ ਗਿਆ। ਉਹ ਤੇਰੀ ਮੱਤ ਬਚ ਗਈ, ਉਹ ਤਾਂ ਪੱਠੇ ਖਾਣ ਦਿਆ, 3,500 ਕਿੱਥੇ ਖਾ ਗਿਆ ਤੇਰਾ? ਮੇਰੀ ਜੇਬ ਨੂੰ ਇਹਨੇ ਮੂੰਹ ਨਹੀਂ ਮਾਰਿਆ, ਇਹਦੇ 3,500 ਰੁਪਈਆ ਖਾ ਗਿਆ ਵਾ। ਓਏ ਐਡੀ ਕਿਤੇ ATM ਹੈ, ਹੈਂ, ਇਹ ਕਿੱਦਾਂ ਖਾ ਗਈ ਤੇਰੇ ਪੈਸੇ? ਅਜੀਬ ਗੱਲ ਕਰਨੀ ਆ ਯਾਰ ਤੂੰ। ਚੱਲ ਪਾ 3,500 ਤੇਰੇ ਵਾਲਾ ਐਡਵਾਂਸ ਆ ਗਿਆ। ਉਹ ਕਿਹੜਾ 3,500 ਐਡਵਾਂਸ ਆ ਗਿਆ? ਇੱਧਰ ਹੋ ਜਾਨਵਰ ਤੋਂ ਇੱਧਰ ਹੋ ਜਾ। ਖਾਦਾ ਵਾ, ਤਾਜ਼ਾ ਖਾਦਾ ਵਾ, ਅਜੀਬ ਗੱਲ ਕਰਨੇ ਆ, ਤਾਜ਼ਾ ਕਿੱਥੇ ਖਾ ਗਿਆ? ਪੱਠੇ ਖਾਣ ਦਿਆ ਜਾਨਵਰ ਨੇ ਤੈਨੂੰ ਮੂੰਹ ਲਾਇਆ, 3,500 ਖਾ ਗਿਆ ਬੱਲੇ। ਵੇਖ ਯਾਰ ਮੈਂ ਰਾਲਾਂ ਸੁੱਟਦਾ ਵਾ, ਉਹਨੇ ਮੂੰਹ 'ਚ ਪਾਇਆ ਵਾ ਕੱਪੜਾ ਮੇਰਾ ਹਰਾ ਰੰਗ ਦਾ, ਉਹਨੇ ਵੇਖ ਪਾ ਲਿਆ ਵਾ, ਉਹ ਜੇ 3,500 ਰੁਪਈਆ ਵਾ ਉਹ ਵੀ ਨੰਗਾ ਗਿਆ ਅੰਦਰ। ਉਹ ਜਾਨਵਰ ਹੈਗਾ ਕਿਤੇ ਮੂੰਹ ਲਾ ਲਿਆ ਤੈਨੂੰ, ਅਸੀਂ ਵੀ ਜਦੋਂ ਪੱਠੇ ਦੱਥੇ ਪਾਈ ਤੇ ਸਾਡੀਆਂ ਬੱਖੀਆਂ 'ਚ ਮੂੰਹ ਮਾਰਦੇ ਰਹਿੰਦੇ ਆ। ਉਹ ਡਕਾਰ ਲੈ ਓਏ, ਤੈਨੂੰ ਪੂਰਾ 3,500 ਰੁਪਈਆ ਨੰਗਾ ਗਿਆ ਮੇਰਾ। ਓਏ ਇੱਧਰ ਆ ਜਾ, 3,500 ਨੂੰ ਮਸਾਲਾ ਲਾਇਆ ਸੀ ਤੂੰ, ਇੱਧਰ 3,500 ਖਾ ਕੇ ਡਕਾਰ ਵੀ ਨਹੀਂ ਲੈਣ ਦਿਆ। ਓਏ ਇੱਧਰ ਹੋ ਜਾ, ਉਹ ਜਾ ਕੰਮ ਕਰ ਜਾ ਕੇ, ਐਵੇਂ ਦਿਮਾਗ ਨਾ ਖਾ ਮੇਰਾ, ਚੱਲਦਾ ਹੋਰ ਇੱਥੋਂ ਭਾਵ ਗੱਲ ਸੁਣ। ਚੱਲ ਪੈਸੇ ਕੋਈ ਛੱਡ ਯਾਰ, ਮੈਂ ਮੇਰੀ ਰਹਿੰਦੀ, ਉਹ ਤਾਂ ਮੇਰੀ ਜਾਨ ਛੱਡੋ, ਮੈਂ ਨਹੀਂ ਵੇਚਣਾ ਹੀ ਨਹੀਂ ਭਾਈ, ਮੈਂ ਦੇਣਾ ਹੀ ਨਹੀਂ ਤੂੰ। ਤੂੰ 60,000 ਚ 1 ਰੁਪਈਆ ਘੱਟ ਨਹੀਂ ਕਰਨਾ? 1 ਰੁਪਈਆ ਨਹੀਂ ਘੱਟ ਹੋਣਾ ਭਾਈ, ਨਹੀਂ ਛੱਡ ਸਕਦਾ ਮੈਂ ਪੈਸਾ। ਮੈਂ ਤੈਨੂੰ 70,000 ਦੇਣਾ ਭਾ, ਹੁਣ ਰਾਜੀ ਆ, ਤੂੰ ਸਾਡੇ ਅੱਬੇ ਦਾ ਯਾਰ ਆ, ਤੂੰ ਸਾਡਾ ਵੀ ਇੱਕ ਹਿਸਾਬ ਦਾ ਚਾਚਾ ਹੀ ਆ, ਤੈਨੂੰ 70,000 ਰੁਪਈਆ ਦੇਣਾ ਵਾ ਤੇ ਸਾਲ ਦੀਆਂ ਕਿਸ਼ਤਾਂ ਕਰਨੀਆਂ। ਆਹੋ ਆ 3,500 ਤੇਰੇ ਲਾ ਗਿਆ ਨਾ। ਕਿਹੜਾ 3,500? ਆ ਜਿਹੜਾ ਉਹਨੇ ਨੰਗਾਇਆ। ਉਹ ਤੇਰੀ ਮਾਤੇ ਨਹੀਂ ਬਚ ਗਈ ਹੈਗੀ, ਉਹ ਕਿੱਥੋਂ ਖਾ ਗਿਆ ਪੈਸੇ? ਤੂੰ ਘਰੋਂ ਲੈ ਕੇ ਨਹੀਂ ਆਇਆ ਪੈਸੇ? ਆਉਂਦੀ ਪਹਿਲੀ ਨੂੰ ਤੈਨੂੰ ਮੈਂ 2,000 ਦੇਣਾ ਵਾ ਤੇ 5 ਤੈਨੂੰ ਚੌਥੇ ਮਹੀਨੇ ਨੂੰ ਫੜਾ ਦੇਣਾ ਵਾ। ਉਹ ਭਾਈ ਸੀਲ ਕੁੱਕੜ ਲੈਣ ਜਾਈਏ, ਉਹ ਵੀ 9,000 ਦਾ ਮਿਲਦਾ, ਤੂੰ 2,000 ਦਾ ਬੈੜਾ ਲੈਣ ਆ ਗਿਆ ਕਿਸ਼ਤਾਂ ਦੇ। ਆ ਸੀਲ ਕੁੱਕੜ ਜਿਹਦੇ 'ਚ ਕਿੰਨਾ ਕੁ ਫਰਕ ਆ? ਉਹ ਮਾਸ਼ਾਅੱਲਾ 6-7,000 ਦਾ ਆ ਜਾਂਦਾ ਵਾ, ਇਹ 70,000 ਦਾ ਵਾ, 2-4,000 ਰੁਪਈਏ ਨਾਲ ਕਿਹੜਾ ਕੋਈ ਘਾਟਾ ਵਾਧਾ ਹੋ ਜਾਂਦਾ। ਉਹ ਟੀ ਰਿਹਾ ਕਿੱਦਾਂ ਪੜਿਆ ਤੂੰ? ਉਹ ਤੇਰੀ ਤੇ ਪੜ੍ਹਾਈ ਵੀ ਨਹੀਂ ਸਹੀ ਲੱਗਦੀ ਮੈਨੂੰ। ਉਹ ਅਸਲ ਦੇ ਵਿੱਚ ਇਹ ਹੈਗਾ 70,000 ਦਾ, ਉਹ ਹੈਗਾ 9,000 ਦਾ, ਤੇ ਫਰਕ ਹੀ ਕੋਈ ਨਹੀਂ ਗਾ, ਵਿੱਚੋਂ ਸਾਰੇ ਫਿਗਰ ਹੀ ਉਡਾ ਤੇ ਤੂੰ। ਤੂੰ 9 ਲੈ ਲਾ ਫਿਰ।
ਯਾਰ ਦਿਮਾਗ ਨਾ ਖਾ, ਮੈਂ ਵੇਚਣਾ ਹੀ ਨਹੀਂ ਤੈਨੂੰ, ਵੇਚਣਾ ਹੀ ਨਹੀਂ ਮੈਂ। ਵੇਖ ਭਾ, ਬੰਦੇ ਦੀ ਜ਼ਬਾਨ ਹੀ ਹੁੰਦੀ ਆ। ਮੈਂ ਤੈਨੂੰ ਕਹਿਤਾ ਨਾ ਵੀ ਮੈਂ ਕਿਸ਼ਤਾਂ ਤੇ ਖੜਾ ਲਾ, ਮੈਂ ਤੈਨੂੰ ਕਿਸ਼ਤਾਂ ਐਡੇ ਟਾਈਮ ਨਾਲ ਦਊਂਗਾ ਵੀ ਤੈਨੂੰ ਏਦਾਂ ਹੀ ਲੱਗੂਗਾ ਵੀ ਜਿੱਦਾਂ ਬਿੱਲ ਨਾ ਤਾਰੀਏ ਤੇ ਮੀਟਰ ਨਹੀਂ ਕੱਟਿਆ ਜਾਂਦਾ, ਏਡੇ ਟਾਈਮ ਨਾਲ ਤੈਨੂੰ ਕਿਸ਼ਤਾਂ ਦਊਂਗਾ। ਉਹ ਜਾ ਕੰਮ ਕਰ, ਮੈਂ ਤੈਨੂੰ ਕਿੱਥੇ ਲੱਭਦਾ ਫਿਰੂੰਗਾ ਵੀ ਤੇਰੀ ਤੀਸਰੀ ਕਿਸ਼ਤ ਲੇਟ ਹੋ ਜਾਵੇ। ਮੈਂ ਬਹਿੜਾ ਲੋਕਾਂ ਤੇ ਮਹਿੰਦੀਆਂ ਚੱਲੋ ਬੜਾ ਬਾਅਦ ਵਿੱਚ ਵੀ ਇਹ ਕਿਹੜਾ ਮੋਬਾਈਲ ਆ, ਮੈਂ ਪਿੱਛੋਂ ਬਹਿੜਾ ਬੰਦ ਕਰਾ ਦੂੰਗਾ। ਅਜੀਬ ਗੱਲ ਆ ਤੇਰੀ। ਉਹ ਭਾਈ ਵੇਚਣਾ ਹੀ ਨਹੀਂ, ਜਾ ਤੂੰ ਆ ਕਿਸ਼ਤਾਂ ਕੁਸ਼ਤਾਂ ਵਾਲਾ ਕੰਮ ਨਹੀਂ ਅਸੀਂ ਕਰਨਾ ਹੈਗਾ, ਨਾਲੇ ਪੁੱਤਰ ਕਿਸ਼ਤਾਂ ਤੇ ਕੁਰਬਾਨੀ ਹੁੰਦੀ ਨਹੀਂ, ਇਹ ਦੱਸ ਕੇ ਨਹੀਂ ਮਰਿਆ ਬੁੜਾ ਤੇਰਾ। ਇਹ ਪਾ ਤੈਨੂੰ ਪਤਾ ਜਾਂ ਮੈਨੂੰ ਪਤਾ, ਵੈੜੇ ਨੂੰ ਤਾਂ ਨਹੀਂ ਨਾ ਪਤਾ ਵੀ ਉਹ ਕਿਸ਼ਤਾਂ ਤੇ ਜਿਵਾ ਹੋਣ ਲੱਗਾ। ਕਿਹੜੀ ਏਡੀ ਜਾਨ ਨਿਕਲਣ ਦੀ ਆ ਵੀ ਤੇਰੇ ਘੰਟੀ ਤੇ ਨਹੁੰ ਰੱਖਿਆ ਕਿਸੇ ਨੇ, ਤੂੰ ਕਿਸ਼ਤਾਂ ਦੀ ਕੁਰਬਾਨੀ ਕਰਨੀ ਆ। ਪਾ ਤੇਰਾ ਅੱਬਾ ਨਹੀਂ ਨਾ ਮਰਿਆ, ਮੈਂ ਤੇਰੇ ਥੱਪੜ ਕੱਢ ਮਾਰਨਾ ਹੁਣ ਬਕਵਾਸ ਕੀਤੀ ਰੇ। ਉਹ ਕਿਉਂ ਮਰੇ? ਆ ਇੰਨਾ ਮਾਲ ਲੰਗਰ ਉਹਨੇ ਸਾਨੂੰ ਡੇਰਾ ਬਣਾ ਕੇ ਦਿੱਤਾ ਵਾ, ਹੈ ਉਹ ਕਿਹੜੀ ਗੱਲੋਂ ਮਰੇ ਬਈ? ਮਾਰ ਹੋ ਗਿਆ ਜਿਹਨੇ ਆ ਕਿਸ਼ਤਾਂ ਦੇ ਨਿਆਣੇ ਛੱਡ ਗਏ ਆਪਣੇ ਕੇ, ਜਾਓ ਕਿਸ਼ਤਾਂ ਦੇ ਚੀਜ਼ਾਂ ਲੈਂਦੇ ਫਿਰ। ਭਾ ਤੇਰੀ ਮਿਹਰਬਾਨੀ ਦੇ ਦੇ ਯਾਰ, ਉਹ ਗੁੱਡਾ ਆ ਮੇਰੇ ਵੱਲ ਜਿਹੜਾ ਦੇ ਦੇਵਾਂ ਤੈਨੂੰ। ਹੈ ਉਹ ਭਾਈ ਗੱਲ ਸੁਣ, ਮੈਂ ਇਹਦੀ ਕੁਰਬਾਨੀ ਮੈਂ ਆਪ ਕਰਨੀ ਆ, ਹੁਣ ਇਹ ਮੈਂ ਦੇਣਾ ਹੀ ਨਹੀਂ, ਨਾ ਨਗਦਾਂ ਦੇਣਾ ਨਾ ਤੈਨੂੰ ਮੈਂ ਕਿਸ਼ਤਾਂ ਦੇ ਦੇਣਾ। ਜਾ ਤੇਰੀ ਮਿਹਰਬਾਨੀ, ਕੰਮ ਤੂੰ ਮੇਰਾ ਬਿਲਕੁਲ ਆਸਾਨ ਕਰ ਦਿੱਤਾ ਭਾ। ਕੀ ਤੂੰ ਕੁਰਬਾਨੀ ਕਰਨੀ ਆ ਨਾ, ਹਾਂ ਇਹਦੀ ਕੁਰਬਾਨੀ ਕਰ ਤੂੰ ਸਾਡੇ ਵੱਲ, ਤੇਰੀ ਵੀ ਰਹਿ ਜੂ ਮੇਰੀ ਵੀ ਰਹਿ ਜੂ, ਮੈਂ ਤੈਨੂੰ ਤਰੀਕਾ ਦੱਸਦਾ, ਕੁਰਬਾਨੀ ਕਰ ਸਾਡੇ ਵੱਲ, ਮੈਂ ਤੈਨੂੰ ਛਾਪਰ ਲੈ ਕੇ ਦੇ ਜਾਂਦਾ ਵਾਂ। ਅੱਛਾ, ਤੇ ਆਪਣੇ ਨਿਆਣਿਆਂ ਨੂੰ ਭੇਜੀ ਛਾਪਰ ਦੇ ਦੇ ਕੇ, ਹੈਂ, ਤੇ ਮੈਂ ਉਹਨਾਂ ਨੂੰ ਗੋਸ਼ਤ ਪਾ ਪਾ ਦੇਈ ਜਾਊਂਗਾ, ਲੋਕਾਂ ਲੱਗੂ ਵੰਡਣ ਦੇ ਆ। ਤੇਰੀ ਮੱਤ ਬਚ ਗਈ ਆ ਵੀ ਬਹਿੜਾ ਮੇਰਾ ਮੇਰੇ ਬੂਹੇ ਅੱਗੇ ਹੋਏਗਾ, ਮੈਂ ਬਣਾਂਗਾ, ਤੂੰ ਕਿਹੜੀ ਗੱਲਾਂ ਬਣੇਗਾ? ਅੱਲਾ ਮਾਫੀ ਦੇਵੇ, ਤੂੰ ਅੱਲਾ ਦੀ ਰਾਹ ਤੇ ਦੇਣੀ ਆ ਕੁਰਬਾਨੀ, ਤੂੰ ਮੇਰੇ ਬੂਹੇ ਅੱਗੇ ਦੇ ਦੇ। ਉਹ ਜਿਹੜੀ ਅੱਲਾ ਦੇ ਰਾਹ ਤੇ ਦੇਣੀ ਆ, ਮੈਂ ਇੱਥੇ ਆਪਣੇ ਬੂਹੇ ਅੱਗੇ ਦਊਂਗਾ, ਮੈਂ ਤੇਰੇ ਰਾਹਾਂ 'ਚ ਦਿੰਦਾ ਫਿਰਾਂ ਕੁਰਬਾਨੀਆਂ। ਹੈ ਉਹ ਚੱਲ ਜਾ ਕੰਮ ਕਰ ਜਾ ਕੇ। ਯਾਰ ਕਸਾਈ ਦਾ ਖਰਚਾ ਤੇਰਾ ਬਚ ਜਾਣਾ, ਉਹ ਤੂੰ ਆਪ ਪੈਸੇ ਦੇ ਦੇਣੇ। ਚਲੋ ਮੈਂ ਦੇ ਦਿਆਂਗਾ। ਉਹ ਤੂੰ ਐਦਾਂ ਕਰ, ਤੂੰ ਮੈਨੂੰ ਮਾਫੀ ਦੇ ਇਸ ਗੱਲ ਤੋਂ, ਮੇਰਾ ਪੁੱਤਰ ਨਿਕਲ ਜਾ, ਮੈਂ ਬਹਿੜਾ ਦੇਣਾ ਹੀ ਨਹੀਂ, ਨਾ ਮੈਂ ਨਗਦਾਂ ਹੀ ਦੇਣਾ ਨਾ ਕਿਸ਼ਤਾਂ ਦੇ ਦੇਣਾ, ਤੈਨੂੰ ਨਹੀਂ ਦੇਣਾ ਹੈਗਾ ਹੁਣ। ਫਿਰ 3500 ਰੁਪਇਆ ਕੱਢ ਕੇ ਦੇ ਮੈਨੂੰ। ਕਿਹੜਾ 3500? ਸਾਮ 3500 ਰੁਪਇਆ ਖਾਦਾ ਵਾ ਉਹਨੇ। ਓਏ ਉਹਨੇ ਵੈਸੇ ਮੂੰਹ ਮਾਰਿਆ ਵਾ, ਕਿਹੜਾ ਐਡਾ 3500 ਰੁਪਇਆ? ਵੇਖ ਇਹਦੇ ਵਿੱਚ ਕਾਹਦੇ ਵਿੱਚ ਰਹਿ ਗਏ, ਇਹਦੇ ਬੱਟਾਂ ਤੇ ਲੱਗਦਾ ਤੂੰ ਅੱਜ ਪਹਿਲੀ ਵਾਰੀ ਹੱਥ ਪਾਇਆ ਇਹਦੇ ਵਿੱਚ। ਉਹ ਤੇ ਫਿਰ 3500 ਰੁਪਇਆ ਕੱਢ ਕੇ ਦੇ ਅੱਗੇ। ਉਹ ਕਿੱਥੋਂ ਕੱਢ ਦਵਾਂ, ਖੁਰਲੀ ਚੜ ਗਈ ਆ ਜਿਹੜਾ ਕੱਢ ਕੇ ਦੇਵਾਂ ਤੈਨੂੰ। ਤੇਰੇ ਸਾਹਮਣੇ ਉਹਨੇ ਖਾਦਾ ਨਹੀਂ ਆ, 3500 ਰੁਪਇਆ ਕੱਢ ਕੇ ਦੇ ਮੈਨੂੰ। ਉਹ ਕਿਹੜੀ ਏ ਉਹਨੇ ਗੁਰਦੇ ਪੀੜ ਦੀ ਦਵਾਈ ਖਾ ਲਈ ਹੈ 3500 ਦੀ ਲਵੇਟੀ? ਆ ਜੇ ਬੇਲੀ ਹੋ ਗਈ ਆ, ਮੈਂ ਘਰ ਕਿਹੜੇ ਮੂੰਹ ਨਾਲ ਜਾਣਾ, ਮੈਂ ਤੇ ਵਿਹੜਾ ਲੈਣ ਆਇਆ, ਆਪਣਾ 3500 ਰੁਪਇਆ ਦੇ ਬੈਠਾ। ਓਏ ਪੋਤਾ, ਚਲਾਂ ਤੋਂ ਵੇਲੀ ਵੇਖ ਇਹਨੂੰ ਵੱਟ ਕਿੰਨੇ ਪਏ, ਇਹਦੇ 'ਚ ਕਦੀ ਪੈਸੇ ਨਹੀਂ ਪਏ ਤਾਂ ਇਹਨੂੰ ਵੱਟ ਪਏ ਇਹਨੇ। ਭਾ ਵੇਖ, ਜੇ ਤੇਰੇ ਕਹਿਣ ਤੇ 3500 ਨਾ ਕੱਢੇ, ਹੈਂ, ਉਹ ਤਾਂ ਤੇਰੀ ਇੰਨੀ ਨਹੀਂ ਮੰਨਦਾ, ਤੈਨੂੰ ਰੱਖ ਕੇ ਕੀ ਫਾਇਦਾ, ਤੋਰ ਇਹਨੂੰ ਮੇਰੇ ਨਾਲ। ਕੋਈ ਟਕਾ ਨਹੀਂ ਹੈਗਾ, ਮੈਂ ਘਰ ਜਾਣਾ, ਤੇਰੀ ਮਿਹਰਬਾਨੀ ਭਾ ਉੱਥੋਂ 3500 ਰੁਪਇਆ ਕੱਢ ਕੇ ਦੇ। ਉਹ ਤੂੰ ਹੁਣ ਕਹਿੰਦੇ ਆ ਟਕਾ ਹੈ ਨਹੀਂ, ਨਾਲੇ ਕਹਿੰਦੇ 3500 ਖਾ ਗਿਆ। ਖਾ ਗਿਆ ਵਾ ਉਹ, ਤੈਨੂੰ ਇਹ ਪਤਾ 3500 ਚ ਨੋਟ ਕਿੰਨੇ ਹੁੰਦੇ ਆ? ਲੈ ਮੈਂ, ਮੇਰੇ ਕੋਲ ਪੈਸੇ ਤੇ ਮੈਨੂੰ ਨਹੀਂ ਪਤਾ ਕਿੰਨੇ ਹੁੰਦੇ ਆ। 1700 ਵਾਲੇ ਹੁੰਦੇ ਆ, ਤਾਂ 3500 ਬਣਦਾ ਵਾ। ਉਹ ਤੇਰੀ ਮੱਤ ਵੱਜ ਗਈ ਆ, ਜਾ ਭਾਈ ਜਾ ਕੰਮ ਕਰ ਜਾ ਕੇ, ਚੱਲ ਦੌੜ ਇਥੋਂ, ਮੈਂ ਇਹਨੂੰ ਲੈ ਕੇ ਚੱਲਾਂ ਫਿਰ। ਉਹ ਇੱਧਰ ਹੋ ਜਾ, ਇੱਡਾ ਤੂੰ ਜਵਾਈ ਸਾਡਾ ਲੈ ਕੇ ਚੱਲਾਂ, ਕਿਹੜੀ ਗੱਲੋਂ ਲੈ ਕੇ ਚੱਲਾਂ ਤੂੰ? ਉਹ 3500 ਰੁਪਇਆ ਖਾ ਕੇ ਬੈਠਾ ਮੇਰਾ। ਉਹ ਨਹੀਂ ਖਾ ਕੇ ਬੈਠਾ, 3500 ਪੱਠੇ ਪਤਾ ਨਹੀਂ ਕਿੱਦਾਂ ਖਾਂਦਾ, 3500 ਕਿੱਥੇ ਖਾ ਗਿਆ ਤੇਰਾ? ਦਿਹਾੜੀ ਤਾਂ 900 ਦੇ ਪੱਠੇ ਖਾਂਦਾ ਸਿਰਫ। ਆ ਵੇਖੀ ਮੇਰਾ 3500 ਆਉਣ ਲੱਗਾ। ਓ ਓ ਉਹ ਗੋਇਆ, ਉਹ ਕਿਤੇ ਕੱਪੜੇ ਲੱਭੇ ਮੇਰਾ 3500, ਇੱਧਰ ਮੇਰਾ 3500। ਉਹ ਖਲੋ ਜਾ ਇੱਧਰ ਦੀ 3500, ਇਹ ਕਿਹੜਾ ਏਟੀਐਮ ਮਸ਼ੀਨ ਚੱਲਣ ਦਈ ਹੈ, ਤਾਂ ਗੋਇਆ ਕਰਨ ਦਿਆ। ਤੇਰੇ ਵਰਗਾ ਮੁਨਾਫਾ ਕਾ 3500 ਇਹਨੇ ਅੰਦਰ ਰੱਖਿਆ ਹੀ ਤੇ ਦੂਸਰੇ ਪੱਠੇ ਬਾਹਰ ਸੁੱਟ ਦਿੱਤੇ। ਓਏ ਨਹੀਂ, ਓਏ ਗੱਲ ਸੁਣੋ ਮੇਰੀ, ਆ ਗੱਲ ਸੁਣੋ ਇਧਰ, ਐਲੇ ਫੜ 2000 ਰੁਪਇਆ, ਤੇਰੀ ਮਿਹਰਬਾਨੀ ਮੇਰੀ ਜਾਨ ਛੱਡ ਦੇ। ਏਡਾ ਵੀ ਨਹੀਂ ਮੰਨਦਾ, ਆ ਤੇ 2000 ਰੁਪਇਆ ਮੇਰਾ 3500 ਰੁਪਇਆ ਵਾ। ਉਹ 3500 ਨਹੀਂ, ਮੈਨੂੰ 1500 ਮਾਫ ਕਰ ਦੇ ਭਾਈ, ਮੇਰੇ ਡੇਰੇ ਤੋਂ ਨਿਕਲ ਜਾ ਤੂੰ, ਉਹ ਜਾ ਦਫਾ ਹੋ ਜਾ ਇੱਥੋਂ। ਤੂੰ ਇੱਕ ਕੰਮ ਕਰ, 1500 ਰੁਪਇਆ ਦਾ ਹਿਸਾਬ ਆਪਾਂ ਇਦਾਂ ਕਰਦੇ ਆ, ਛੁਰੀ ਫੇਰ ਇਹਨੂੰ ਮੇਰੇ ਬੂਹੇ ਅੱਗੇ ਉੱਥੇ ਟਾਂਕੇ ਦੀ ਖਲ ਲਾਉਂਦੇ ਆ, ਸਬੂਤਾ ਹੀ ਚੁੱਕ ਕੇ ਲੈ ਆਈ।
ਤੇਰੇ ਪੈਸੇ ਵੀ ਪੂਰੇ ਹੋ ਜਾਣਗੇ, ਮੇਰੇ ਵੀ ਹੋ ਜਾਣਗੇ। ਉਹ ਤੇਰੇ ਬੂਹੇ ਕੇ ਕਿਉਂ ਸ਼ਰੀ ਫੇਰਾਂ? ਉਹ 1500 ਦੀ ਖਾਤਰ ਮੈਂ ਆਪਣਾ 70,000 ਦਾ ਜਾਨਵਰ ਕੋਹ ਦਵਾਂ ਫੜ ਗਏ? ਉਹ ਤੇਰੀ ਮੱਤ ਨਹੀਂ ਵੱਜੀ ਕਿਤੇ? ਜਦ ਰਹਿੰਦੀ ਨਹੀਂ ਬਰਾਦਰੀ, ਤੂੰ ਉਹ ਤੂੰ ਵੀ ਨਾ ਰਹਿ ਮੇਰੇ ਕੋਲ, ਚੱਲ ਜਾ, ਚੱਲ ਭੱਜ ਇੱਥੋਂ, ਜਾਂ ਦਫਾ ਹੋ ਜਾ। ਐਡਾ ਲਾਂਤੀ ਨਾ ਹੋਵੇ ਤਾਂ ਖਾਨਾ ਖਰਾਬ, ਛੁਰੀ ਉੱਥੇ ਫੇਰਾਂ ਲੈ ਗਏ, ਇੱਥੇ ਆਵਾਂ। ਹਾਂ ਮੈਂ ਤੇਰੀ ਗੱਲ ਲੈ ਕੇ ਗਿਆ ਵਾ ਇੱਥੋਂ। ਹੈਂ ਮੇਰੀ ਮੋਟਰਸਾਈਕਲ ਕਿੱਥੇ ਗਈ? ਉਹ ਮੇਰੀ 2.5 ਲੱਖ ਦੀ ਮੋਟਰਸਾਈਕਲ, ਉਹ ਮੇਰੀ 2.5 ਲੱਖ ਦੀ ਮੋਟਰਸਾਈਕਲ ਇੱਥੇ ਖਲੋਤੀ ਤੇਰੇ ਸਾਹਮਣੇ ਉਤਰਿਆ। ਤੂੰ ਇੱਦਾਂ ਕਰ ਬੁੜਾ, ਜਿੱਥੇ ਦੱਬਿਆ ਨਾ ਪੱਟ ਲਿਆ, ਉਹਦੇ ਜਾਣ ਤੋਂ ਬਾਅਦ ਤੇਰੇ 'ਤੇ ਬੜੀਆਂ ਭਾਰੀਆਂ ਹੁੰਦੀਆਂ। ਪਰਾਹੁਣੇ ਤੇਰਾ ਨਹੀਂ ਖੜਾ ਛੱਡਣ ਦਾ, ਜਾਨਵਰ ਤੂੰ ਕਿਸ਼ਤਾਂ 'ਤੇ ਲੈਣੇ ਆ, ਮੋਟਰਸਾਈਕਲ ਤੇਰੀ ਚੱਕੀ ਗਈ। ਮੇਰਾ ਪੁੱਤ ਇੱਦਾਂ ਕਰ, ਉਹ ਤਾਂ ਗੋਰਗੰਦ ਨੂੰ ਰੁਪਈਆ 700 ਦੇ ਬੁੜਾ ਕੱਢ ਲਾ ਵਿੱਚੋਂ ਜਾ ਕੇ, ਚੱਲ ਜਾ, ਜਾਂ ਦਫਾ ਹੋ ਜਾ। ਹਾਂ ਨਾ ਹੋਵੇ ਤਾਂ ਉਹ ਚੱਲ ਮੁੰਡਿਆ, ਉਹ ਦੁੱਧ ਪਾ ਗਿਆ ਦੁਕਾਨਾਂ 'ਤੇ।